ਹੈਲੋ ਗਾਇਸ, ਤਾਂ ਮੈਂ ਤੁਹਾਡੀ ਜੈਜ਼ੀ ਤੇ ਅੱਜ ਅਸੀਂ ਬਣਾਵਾਂਗੇ ਆਲੂ ਬੈਂਗਣ ਦੀ ਸਬਜ਼ੀ। ਤੇ ਚਲੋ ਜਲਦੀ ਨਾ ਆਲੂ ਬੈਂਗਣ ਦੀ ਸਬਜ਼ੀ ਤਿਆਰ ਕਰਦੇ ਹਾਂ। ਤਾਂ ਉਹਦੇ ਵਾਸਤੇ ਇੱਥੇ ਮੈਂ ਘਰ ਦੇ ਬੈਂਗਣ ਲਏ ਹੋਏ ਆ ਤੇ ਘਰ ਦੇ ਆਲੂ ਲਏ ਹੋਏ ਆ। ਤੇ ਉਸ ਤੋਂ ਬਾਅਦ ਅਸੀਂ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚਾਂ ਨੂੰ ਛੋਟਾ ਛੋਟਾ ਚੌਪਡ ਕਰਾਂਗੇ ਅਤੇ ਜਿਹੜੀ ਸਾਡੀ ਸਬਜ਼ੀ ਹੈ ਉਸ ਨੂੰ ਧੋਣ ਵਾਸਤੇ ਪਾਣੀ ਦੇ ਵਿੱਚ ਪਾ ਲਵਾਂਗੇ ਤੇ ਥੋੜਾ ਜਿਹਾ ਨਮਕ ਪਾਵਾਂਗੇ ਕਿ ਕੋਈ ਵੀ ਕੀੜਾ ਵਗੈਰਾ ਹੋਵੇ ਤੇ ਉਹ ਚੰਗੀ ਤਰ੍ਹਾਂ ਧੋ ਹੋ ਜਾਵੇ ਤੇ ਸਾਡੀ ਸਬਜ਼ੀ ਬਿਲਕੁਲ ਸਾਫ਼ ਹੋ ਜਾਵੇ। ਇੱਥੇ ਮੈਂ ਕੜਾਹੀ ਲਈ ਹੋਈ ਹੈ ਤਾਂ ਉਹਦੇ ਵਿੱਚ ਮੈਂ ਇੱਥੇ 2 ਤੋਂ 2.5 ਤੇਲ ਦੀਆਂ ਕੜਛੀਆਂ ਪਾਈਆਂ ਸਰੋਂ ਦੇ ਦੀਆਂ। ਤੇ ਤੁਸੀਂ ਇਹਦੀ ਜਗ੍ਹਾ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਇਹਦੀ ਜਗ੍ਹਾ ਤੁਸੀਂ ਓਲੀਵ ਆਇਲ ਜਾਂ ਸਨਫਲਾਵਰ ਆਇਲ ਜਾਂ ਫਿਰ ਇਹਦੀ ਜਗ੍ਹਾ ਤੁਸੀਂ ਸਫੋਲਾ ਆਇਲ ਵੀ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਸਰੋਂ ਦਾ ਤੇਲ ਯੂਜ਼ ਕੀਤਾ ਹੈਗਾ। ਤੇ ਲਓ ਜੀ, ਸਾਡਾ ਸਰੋਂ ਦਾ ਤੇਲ ਬਿਲਕੁਲ ਗਰਮ ਹੋ ਚੁੱਕਾ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚਾ ਜੀਰਾ। ਤੇ ਤੁਸੀਂ ਇਹਦੇ ਵਿੱਚ ਆਪਣੀ ਸਬਜ਼ੀ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ ਜੀਰਾ। ਤੇ ਉਸ ਤੋਂ ਬਾਅਦ ਮੈਂ ਜੋ ਕਿ ਚੌਪਡ ਕੀਤਾ ਹੋਇਆ ਸਮਾਨ ਹੈਗਾ ਆਪਣੇ ਕੋਲ, ਪਿਆਜ਼ ਮਿਰਚਾਂ, ਉਹ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਘੁਮਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਰੋਸਟ ਨਹੀਂ ਹੋ ਜਾਂਦਾ। ਸਾਨੂੰ ਇਸ ਸਾਰੇ ਤੜਕੇ ਨੂੰ ਗੋਲਡਨ ਬਰਾਊਨ ਕਰਨਾ ਹੈਗਾ ਕਿ ਮਤਲਬ ਕੁਝ ਵੀ ਕੱਚਾ ਨਾ ਰਹਿ ਜੇ। ਤੇ ਮਤਲਬ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇਲ ਦੇ ਵਿੱਚ। ਤੇ ਜਦੋਂ ਤੱਕ ਇਹ ਨਹੀਂ ਹੋ ਜਾਂਦਾ ਅਸੀਂ ਇਸੇ ਤਰ੍ਹਾਂ ਇਸ ਨੂੰ ਘੁਮਾਵਾਂਗੇ। ਸਾਡਾ ਗਾਇਸ ਤੜਕਾ ਇੱਥੇ ਬਿਲਕੁਲ ਤਿਆਰ ਹੈਗਾ। ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ 1.5 ਟੇਬਲ ਸਪੂਨ ਨਮਕ ਔਰ ਉਸ ਤੋਂ ਬਾਅਦ 1.5 ਟੀਸਪੂਨ ਇਹਦੇ ਵਿੱਚ ਪਾਵਾਂਗੇ ਅਸੀਂ ਹਲਦੀ ਦਾ। ਤੇ 1.5 ਹੀ ਅਸੀਂ ਪਾਵਾਂਗੇ ਰੈੱਡ ਪਾਊਡਰ ਦਾ ਤੇ ਰੈੱਡ ਚਿੱਲੀ ਪਾਊਡਰ ਦਾ। ਤੇ 1.5 ਹੀ ਪਾਵਾਂਗੇ ਅਸੀਂ ਇਹਦੇ ਵਿੱਚ ਰੈੱਡ ਕਲਰ ਪਾਊਡਰ ਪਾਵਾਂਗੇ ਕਿ ਸਾਡੀ ਸਬਜ਼ੀ ਥੋੜ੍ਹੀ ਰੰਗਦਾਰ ਰੰਗ ਆ ਜਾਵੇ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਘੁਮਾਵਾਂਗੇ। ਸਾਡਾ ਜੋ ਤੜਕਾ ਹੈਗਾ ਬਿਲਕੁਲ ਤਿਆਰ ਹੋ ਚੁੱਕਾ ਆ। ਤੇ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਚੁੱਕਾ ਆ। ਤੇ ਅਸੀਂ ਜੋ ਸਬਜ਼ੀ ਪਾਣੀ ਦੇ ਵਿੱਚ ਡੁੱਬੀ ਹੋਈ ਸੀ ਉਸਨੂੰ 2-3 ਵਾਰ ਵਾਸ਼ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਹੁਣ ਆਪਣੀ ਸਬਜ਼ੀ ਨੂੰ ਇਹਦੇ ਵਿੱਚ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਤੇ ਅਸੀਂ ਇਹਨੂੰ ਜਦ ਤੱਕ ਘੁਮਾਵਾਂਗੇ ਜਦੋਂ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਜੋ ਕਿ ਸਾਡਾ ਤੜਕਾ ਆ, ਮਸਾਲਾ ਆ, ਮਿਕਸ ਨਹੀਂ ਹੋ ਜਾਂਦਾ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਥੋੜੀ ਦੇਰ ਵਾਸਤੇ ਢੱਕ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਭਾਪ ਦੇ ਨਾਲ ਪੱਕ ਜਾਵੇ। ਤੇ गाइस जो भी मेरे चैनल पे नया है जल्दी से जाओ मेरे चैनल को सब्सक्राइब कर दो ਤੇ ਸ਼ੇਅਰ ਕਰੋ ਵੱਧ ਤੋਂ ਵੱਧ ਆਪਣੀ ਫੈਮਿਲੀ ਮੈਂਬਰਸ ਨਾਲ ਤੇ ਆਪਣੇ ਫਰੈਂਡ ਸਰਕਲਸ ਦੇ ਵਿੱਚ ਤੇ ਲਾਈਕ ਕਰੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸੋ ਕਿ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਤੇ ਤੁਸੀਂ ਵੀ ਆਪਣੇ ਘਰ ਬਣਾਓ ਤੇ ਗਰਮਾ ਗਰਮ ਸਬਜ਼ੀ ਖਾਓ ਗਾਇਸ। ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਥੈਂਕ ਯੂ ਗਾਇਸ ਫॉर ਵਾਚਿੰਗ ਮਾਈ ਵੀਡੀਓਜ਼।